एक्टर वन एंड ओनली करमजीत अनमोल। केड़े शौक गबरुआ तैनू अज तू सारे दस दे मैनू नी पग टौरे वाली बन के नी पग टौरे वाली बन के कुड़ता चादरा पाली दा खुली बाटी दी जीप ते जट नू शौक दनाड़ी दा खुली बाटी दी जीप ते जट नू शौक दनाड़ी दा। किद्दां तुसीं इन्ने मिठा किद्दां गा लैंदे हो? मैं गन्ने बहुत चूपदा जिंदगी दे विच कदी प्यार होया? मैं चादर कट दी नी गिण तोपे पावा जामन दी छाहे ठा नी मैं पीड़ा डावा। बंदे दे फीमेल च यही फर्क होंदा भाजी, बंदा देखो आंदा ओ मुंह धोंदा ओदा असली चेहरा आ जांदा चल जांदा, जनानी जदों मुंह धोंदी ओदा चेहरा नकली हो जांदा हुण फिर असली बनाउण ते टाइम लाउणा पैंदा। जिहड़ी तू कहाउणा चाहुंदा ना बार बार ओही गल आंदा फिर ऐ हुंदा ना ऐ हुंदा ए भरावा तेरे नाल हुंदी होगी यार आवे यार आवे। यार आवे यार आवे यार यार आवे यार यार आवे यार आवे यार यार आवे यार। आदाब नमस्ते, एक बार फिर हाजिर हां तुहाडा मनपसंद शो लैगरी दा नाम है फन विद फंचा। दुनिया बदल गई, स्टेटस बदल गया, बंदा वे की मैगला जोंदा गंडे महंगे होए ना प्याज दा स्टेटस बदल गया। पर फायदा भी है, जेडे कई पहले रब नूं नहीं ना मानदे प्याज महंगा होण करके शाकाहारी हो गए, क्योंकि इन्हां दा कुक्कड़ नहीं आउंदा जिन्ना उहनूं बनाउण वास्ते विच प्याज महंगा हो। हुण मारना है प्याज महंगे दे करके दिमाग नहीं चलन डिया। अफेक्ट आ महंगाई इन्नी है की कर सकते हैं। अच्छा मैं रेस्टोरेंट में चला गया, मैं उन्होंने कहा, मैं कहा भाजी मशरूम दो प्याजा दे दो, उन्होंने एको प्याज पा के दिता। तेनों भी खवाना भरा पंजाबियों के खाने नाल वेलो एनर्जी आ जाती है, खवाऊंगा पर बिना प्याज तो। पर साडे शो दे विच सानू टेंशन की लोड़ कोई नहीं, क्योंकि सानू प्याज नहीं चाहिए, सानू गंढे नहीं चाहिए, क्योंकि शो दे विच असीं फन दा ऐसा तड़का लाईदा ते ऐसे ऐसे फनकार लैके आईदा जिहड़े अपने फन दे नाल कर देंदे आ। इह वी कर दे हुण यार, दसना पैंदा तुहानू जदों नहीं देना उदों दे देंदे भरा, है ठीक है जी। सो आर्टिस्ट दो तरह के होंगे, कई बार क्या होंगे तो कोई हीरो होंगे जां तो कोई सिंगर होंगे जां तो कोई डायरेक्टर होंगे जां तो कोई प्रोड्यूसर होंगे, पर कुछ यूनीक परसनैलिटीज ऐसा होंगे जेडे ऑल इन वन होंगे जिन्होंने कहा जाता ऑलराउंडर। इस तरह पंजाबी इंडस्ट्री के भी ऑलराउंडर योजे है जेडे कि हत्था से गिने जा सकते हैं, पर अच्छा शो के जोड़े फनकार आ रहे हैं उन्होंने उंगलियों पर नहीं गिणा जा सकता, क्योंकि वो ऑल इन वन ही वन इन वन ने। तो मेरी मुराद साढ़े बड़े प्यारे जे गुगू जे सुपरस्टार सिंगर एक्टर प्रोड्यूसर डायरेक्टर वन एंड ओनली करमजीत अनमोल। बैठी रे बीबा अखियां दे कोल नी सुन ला मैं तेरे मिठड़े पाया लेना मेरे दिल से मुंडियारे
ਅੱਖੀਆਂ ਦੇ ਕੋਲ ਨੀ ਸੁਣ ਲਾ ਮੈਂ ਤੇਰੇ ਮਿੱਠੜੇ ਜੇ ਬੋਲ ਨੀ ਬੈਠੀ ਰਹਿ ਬੀਬਾ ਵਾਹ ਕਰਮਜੀਤ ਭਾਜੀ ਐਡਾ ਮਿੱਠਾ ਗਾਣਾ ਨਾ ਮਤਲਬ ਮੈਂ ਤੇ ਹੁਣ ਜਦੋਂ ਵੀ ਮਤਲਬ ਖੰਡ ਜਿਹੜੇ ਸਾਡਾ ਮਹਿੰਗੀ ਹੋਈ ਪਈ ਹੈ ਦੇਖੋ ਜੀ ਕਰਮਜੀਤ ਭਾਜੀ ਕੋਲ ਗਾਓ ਉਹਨਾਂ ਦਾ ਗਾਣਾ ਸੁਣੋ ਇੰਨੀ ਮਿਠਾਸ ਅਖੰਡ ਪਾਉਣ ਦੀ ਲੋੜ ਹੀ ਨਹੀਂ ਚਾਹ ਕਿੱਦਾਂ ਤੁਸੀਂ ਇੰਨੀ ਮਿੱਠਾ ਕਿੱਦਾਂ ਗਾ ਲੈਂਦੇ ਹੋ ਮੈਂ ਗੰਨੇ ਬਹੁਤ ਚੁਗਦਾ ਇਹ ਵੈਸੇ ਗੱਲ ਸਹੀ ਆ ਕਿਉਂਕਿ ਗੰਨੇ ਭਾਜੀ ਜਿਹੜਾ ਗੰਨੇ ਦਾ ਜੂਸ ਹੁੰਦਾ ਹੈ ਨਾ ਉਹਦੀ ਜਿਹੜੀ ਮਿਠਾਸ ਉਹਦਾ ਸ਼ੂਗਰ ਨਹੀਂ ਦੀ ਹੈ ਨਾ ਬਿਲਕੁਲ ਤੇ ਇਹ ਸਾਰੇ ਪੰਜਾਬ ਨੂੰ ਮੈਂ ਕਹਿਣਾ ਚਾਹੁੰਦਾ ਦੇਖ ਲਓ ਖੰਡ ਘੱਟ ਕਰ ਲਓ ਪਰ ਗੰਨੇ ਰੱਜ ਕੇ ਚੁੱਪੋ ਉਹਦੇ ਨਾਲ ਮਿਠਾਸ ਆਉਂਦੀ ਆ ਗਾਇਕ ਸੁਰੀਲਾ ਵੀ ਬਣ ਭਾਜੀ ਵੈਸੇ ਦੇਸੀ ਤਰੀਕਾ ਹੈ ਨਾ ਬਿਲਕੁਲ ਆਪਣੇ ਗਲੇ ਨੂੰ ਸੁਰੀਲਾ ਕਰਨ ਦਵਾਈਆਂ ਖਾਣ ਦੀ ਲੋੜ ਨਹੀਂ ਆ ਨਹੀਂ ਲੋੜ ਗੰਨੇ ਚੁੱਪ ਲਓ ਤੇ ਆਵਾਜ਼ ਮਿੱਠੀ ਆਹ ਹਾਂ ਹਾਂ ਕਿਆ ਬਾਤ ਆ ਤੁਸੀਂ ਥੋੜੇ ਜਿਹੇ ਲੇਟ ਨਹੀਂ ਹੋਏ ਇਹਨਾਂ ਗੰਨੇ ਨਹੀਂ ਚੁੱਪੇ ਭਾਈ ਇਹ ਗੰਨੇ ਖਾਣ ਵਾਲੇ ਜਿਵੇਂ ਕਹਿੰਦੇ ਗੰਨਾ ਖਾਧਾ ਅੱਛਾ ਕਰਮਜੀਤ ਭਾਜੀ ਸਾਰੇ ਲੋਕ ਕਹਿੰਦੇ ਆ ਵੀ ਕਰਮ ਜਿਹੜੇ ਹੁੰਦੇ ਨਾ ਉਹਨਾਂ ਦੇ ਜਿਹੜੇ ਲੇਖ ਆ ਹਨਾ ਉਹ ਲਿਖੇ ਜਾਂਦੇ ਆ ਤੇ ਤੁਸੀਂ ਇਹਦਾ ਮਤਲਬ ਪਿਛਲੇ ਜਨਮ ਦੇ ਵਿੱਚ ਐਡੇ ਵਧੀਆ ਕਰਮ ਕੀਤੇ ਆ ਵੀ ਤੁਹਾਡੇ ਨਾਮ 'ਚ ਹੀ ਕਰਮ ਆ ਤੇ ਨਾਲ ਜੀਤ ਆ ਕਰਮਾਂ ਦੀ ਜਿੱਤ ਪ੍ਰਾਪਤ ਕੀਤੀ ਇਹ ਤਾਂ ਮਾਂ ਪਿਓ ਦੀ ਇੱਕ ਫੀਲਿੰਗ ਸੀ ਜਾਂ ਉਹਨਾਂ ਦਾ ਆਸ਼ੀਰਵਾਦ ਸੀਗਾ ਅੱਛਾ ਜੀ ਜਿਹਨਾਂ ਨੇ ਨਾਂ ਵੀ ਉਹ ਜਿਹਾ ਰੱਖਿਆ ਤੇ ਉਹਨਾਂ ਦਾ ਆਸ਼ੀਰਵਾਦ ਸਦਕਾ ਜਿੱਤ ਵੀ ਪ੍ਰਾਪਤ ਹੋਈ ਹੈ ਕਿਆ ਬਾਤ ਹੈ ਕਮਾਲ ਅੱਛਾ ਕਰਮਜੀਤ ਠੀਕ ਹੈ ਨਾਲ ਅਨਮੋਲ ਅਨਮੋਲ ਮਤਲਬ ਹੁੰਦਾ ਕਿ ਸਾਡੇ ਪੰਜਾਬ 'ਚ ਨਾ ਬੜਾ ਜਿਹੜਾ ਗੁੱਗੂ ਮੁੱਗੂ ਜਿਹਾ ਪਿਆਰਾ ਜਿਹਾ ਉਹਨੂੰ ਕਹਿੰਦੇ ਅਨਮੋਲ ਬਾਈ ਤੁਸੀਂ ਛੋਟੇ ਹੁੰਦੇ ਹੋ ਗਏ ਤੁਸੀਂ ਤਾਂ ਬੜੇ ਗੁੱਗਲੂ ਮੁਗਲੂ ਜਾਂਦੇ ਹੋ ਗਏ ਗੁੱਗਲੂ ਮੁਗਲੂ ਉਹ ਤਾਂ ਕਾਂ ਨਹੀਂ ਰੱਜਦਾ ਸੀ ਮੈਂ ਤੋਂ ਉਹ ਆਉਂਦੇ ਨੀ ਲੋਕ ਆਉਂਦੇ ਆ ਉਹ ਲੁੱਲੂ ਲੁੱਲੂ ਏਦਾਂ ਉਹ ਤਾਂ ਹੁਣੇ ਉਹ ਲੁੱਲੂ ਲੁੱਲੂ ਵਾਲਾ ਤਾਂ ਹੁਣੇ ਹੋਇਆ ਅੱਛਾ ਪਹਿਲਾਂ ਇੰਨੇ ਤੁਸੀਂ ਬਹੁਤ ਕਮਜ਼ੋਰ ਸੀ ਬਹੁਤ ਕਮਜ਼ੋਰ ਸੀ ਅੱਛਾ ਕਮਾਲ ਦੀ ਗੱਲ ਫਿਰ ਇੰਨਾ ਚੇਂਜ ਕਿੱਦਾਂ ਬਸ ਪਤਾ ਨੀ ਕਿਉਂ ਵਿਹਲੇ ਰਹਿ ਰਹਿ ਕੇ ਹੋ ਗਏ ਕੰਮ ਨਹੀਂ ਭਾਜੀ ਇੰਡਸਟਰੀ ਸਭ ਤੋਂ ਜ਼ਿਆਦਾ ਨਹੀਂ ਹੁਣ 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 ਹੋਇਆ ਪਹਿਲਾਂ 15-20 ਸਾਲ ਤਾਂ ਵਿਹਲੇ ਹੀ ਰਹੇ ਹਾਂ ਟੈਨਸ਼ਨ ਨਾਲ ਬਦਲੇ ਟੈਨਸ਼ਨ ਨਾਲ ਨਹੀਂ ਮਤਲਬ ਕਈ ਵਾਰੀ ਹੁੰਦਾ ਹੀ ਨਾ ਮੈਨੂੰ ਬੜਾ ਅਜੀਬ ਲੱਗਦਾ ਜੇ ਮੰਨ ਲਓ ਬੱਚਾ ਮਤਲਬ ਬੋਲਦਾ ਹੋਵੇ ਤੇ ਜਿਹੜੇ ਆ ਕੇ ਲੱਕ ਛੇੜਦੇ ਨੀ ਉਹਨੂੰ ਲੁੱਲੂ ਲੁੱਲੂ ਤੇ ਮੰਨ ਲਓ ਜੇ ਬੱਚੇ ਨੂੰ ਸਮਝ ਆਉਂਦੀ ਹੈ ਬੱਚਾ ਮਨ 'ਚ ਪਤਾ ਨਹੀਂ ਕੀ ਸੋਚਦਾ ਹੁੰਦਾ ਉਹ ਕਹੇਗਾ ਕੀ ਅੱਲਾ ਲੱਲਾ ਮੁੱਕਾ ਮਾਰਨ ਅਸਲ ਨਾਲ ਹੈ ਮੇਰਾ ਕੀ ਅੱਲਾ ਲੱਲਾ ਇਹ ਤਾਂ ਮੇਰੀ ਗੱਲ ਯਾਦ ਆ ਗਈ ਵੀ ਬੱਚਿਆਂ ਦੀ ਜਿਹੜੀ ਫੀਲਿੰਗ ਹੁੰਦੀ ਹੈ ਮੇਰਾ ਮਿੱਤਰ ਹੈ ਕਿ ਜੱਗੀ ਜਗਸੀਰ ਰਾਈਟਰ ਵੀ ਹੈ ਉਹ ਟੀਚਰ ਨੇ ਸਾਡੇ ਲਹਿਰੇ ਗਾਗਾ ਇੱਕ ਸੀਬਾ ਸਕੂਲ ਹੈ ਠੀਕ ਹੈ ਤੇ ਉਹਦੇ 'ਚ ਇੱਕ ਉਹ ਪੜ੍ਹਾ ਰਹੇ ਸੀਗੇ ਇੱਕ ਛੋਟਾ ਜਿਹਾ ਬੱਚਾ ਸੀਗਾ ਜਿਹੜਾ ਪ੍ਰੀ ਨਰਸਰੀ ਦੇ ਵਿੱਚ ਆਇਆ ਹੁੰਦਾ ਨਾ ਓਕੇ ਤੇ ਰੋਈ ਜਾਵੇ ਉਹਨੂੰ ਬੱਚਿਆਂ ਨੂੰ ਹੁੰਦਾ ਵੀ ਮਾਸਟਰਾਂ ਨੂੰ ਹੁੰਦਾ ਵੀ ਕਿਵੇਂ ਨਾ ਕਿਵੇਂ ਉਹਨੂੰ ਚੁੱਪ ਕਰਾਈਏ ਤਾਂ ਉਹਨੇ ਕੀ ਕੀਤਾ ਰੋਈ ਜਾ ਰਿਹਾ ਸੀ ਬਹੁਤ ਰੋਈ ਜਾ ਰਿਹਾ ਸੀ ਤੇ ਉਹਨੇ ਨਾ ਇੱਕ ਕਾਗਜ਼ ਦੇ ਉੱਤੇ ਆਈਸਕ੍ਰੀਮ ਬਣਾਤੀ ਆਈਸਕ੍ਰੀਮ ਬਣਾ ਕੇ ਕੋਨ ਬਣਾ ਕੇ ਕਹਿੰਦਾ ਲੈ ਪੁੱਤ ਆਈਸਕ੍ਰੀਮ ਖਾ ਲੈ ਉਹਦੇ ਕੋਲ ਨਹੀਂ ਦੇਖ ਕੇ ਕਹਿੰਦਾ ਇਹ ਕੀ ਸਾਰਾ ਆਈਸਕ੍ਰੀਮ ਹੈ ਸੋ ਬੱਚੇ ਦੀ ਫੀਲਿੰਗ ਆ ਉਹਦੀ ਨਿਕਲਦੀ ਕਈ ਹੁੰਦੀ ਨਿਕਲਦੀ ਨੀ ਜਦੋਂ ਲੂਲੂ ਲੂਲੂ ਕਰਦਾ ਜਾਂ ਕੁਛ ਵੀ ਕਹਿੰਦਾ ਬੋਲਣ ਨਾ ਜਾਂਦਾ ਅੰਦਰ ਤਾਂ ਵੀ ਸੋਚਦਾ ਹੁੰਦਾ ਗਾਲਾਂ ਕੱਢਦਾ ਹੁੰਦਾ ਉਹ ਜਾ ਯਾਰ ਐਵੇਂ ਗੱਲਾਂ ਪੁੱਟ ਕੇ ਘਰ ਜਾ ਭਾਈ ਕਦੀ ਏਦਾਂ ਨੀ ਆ ਮਤਲਬ ਕਈ ਵਾਰੀ ਜੀ ਮਤਲਬ ਹੈ ਨਾ ਤੁਸੀਂ ਸਟਾਰ ਲੋਕ ਹੋ ਤੇ ਜਦੋਂ ਕੋਈ ਆਮ ਲੋਕ ਆਉਂਦੇ ਨਾ ਨਾਲ ਬੱਚਾ ਚੁੱਕਾ ਹੁੰਦਾ ਨਿੱਕਾ ਹਾਂ ਦੇਖੋ ਦੇਖਿਆ ਨਾ ਸਰ ਨੂੰ ਹੈ ਨਾ ਦੱਸੋ ਦੱਸੋ ਕਹਿੰਦੇ ਇਹ ਕੋਈ ਜ਼ਰੂਰੀ ਨੀ ਵੀ ਸਾਰੇ ਐਕਟਰਾਂ ਨੂੰ ਸਾਰੇ ਬੰਦੇ ਜਾਣਦੇ ਹੋਣ ਕਈ ਜਾਣਦੇ ਵੀ ਕਈ ਬੰਦੇ ਹੁੰਦੇ ਆਪਣੇ ਪਿਆਰੇ ਆ ਭਾਜੀ ਆ ਪਛਾਣਿਆ ਇਹਨਾਂ ਨੂੰ ਹੈ ਭਾਜੀ ਤੁਸੀਂ ਫਿਰ ਉੱਥੇ ਕੱਚਾ ਤੂੰ ਮਾਰਨ ਲੱਗ ਜਾਂਦਾ ਵੀ ਯਾਰ ਕੀ ਕਰੀ ਉਹ ਭਾਜੀ ਫਲਾਣੀ ਫਿਲਮ ਕੈਰੀ ਓਨ ਜੱਟਾ ਉਹ ਮੰਜੇ ਬਿਸਤਰੇ ਬਾਬਾ ਬਣਿਆ ਸੀ ਜਿਹੜਾ ਉਹ ਅੱਛਾ ਅੱਛਾ ਸੋ ਇਹ ਪਰ ਪਿਆਰ ਹੀ ਆ ਭਾਜੀ ਲੋਕਾਂ ਦਾ ਹਨਾ ਇਹ ਜਿਹਦਾ ਪਿਆਰ ਹੁੰਦਾ ਉਹੀ ਸ਼ਾਇਦ ਏਦਾਂ ਪੁੱਛਦਾ ਵੀ ਆ ਅੱਛਾ ਕਰਮਜੀਤ ਭਾਜੀ ਇੰਡਸਟਰੀ ਦੇ ਵਿੱਚ ਤੁਸੀਂ ਇੱਕ ਮਤਲਬ ਸਾਡੇ ਨਯਾਬ ਹੀਰੇ ਹੋ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਤੁਸੀਂ ਸਿੰਗਰ ਵੀ ਹੋ ਤੁਸੀਂ ਐਕਟਰ ਵੀ ਹੋ ਭਾਜੀ ਤੁਸੀਂ ਥੀਏਟਰ ਵੀ ਕੀਤਾ ਹੋਇਆ ਤੁਸੀਂ ਐਜ਼ ਏ ਹੀਰੋ ਵੀ ਆ ਗਏ ਹੁਣ ਔਰ ਤੁਸੀਂ ਐਜ਼ ਏ ਸਭ ਤੋਂ ਵੱਡੀ ਗੱਲ ਐਜ਼ ਏ ਪ੍ਰੋਡਿਊਸਰ ਵੀ ਆ ਗਏ ਭਾਜੀ ਕੋਲ ਪੈਸਾ ਬਹੁਤ ਆ ਗਿਆ ਹੁਣ ਸਾਰੇ ਕੰਮਾਂ ਵਾਸਤੇ ਐਨਰਜੀ ਚਾਹੀਦੀ ਹੁੰਦੀ ਹੈ ਕਿੱਥੋਂ ਲੈ ਕੇ ਆਉਂਦੇ ਤੁਸੀਂ ਇਹ ਐਨਰਜੀ 20 ਸਾਲਾਂ ਦੀ ਇਕੱਠੀ ਕਰੀ ਬੈਠੇ ਸੀ ਨਾ ਉਹ ਇਕੱਠੀ ਕੱਢੀ ਆ ਪਰ ਇਹ ਮੈਨੂੰ ਲੱਗਦਾ ਭਾਜੀ ਕਿ ਜਿਹੜੀ 20 ਸਾਲਾਂ ਦੀ ਮਿਹਨਤ ਆ ਨਾ ਉਹਦਾ ਰਿਜ਼ਲਟ ਹੀ ਆ ਬਿਲਕੁਲ ਜੀ ਹਨਾ ਤੇ ਸੁਣ ਲਓ ਇਹ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਗਾੜ ਨਹੀਂ ਚੱਲਦਾ ਹੈਗਾ ਮਿਹਨਤ ਚੱਲਦੀ ਆ ਜਿਹੜੇ ਲੋਕਾਂ ਨੂੰ ਲੱਗਦਾ ਨਾ ਕੋਈ ਪਤਾ ਨਹੀਂ ਕਿਵੇਂ ਹੋ ਗਿਆ 20 ਸਾਲ ਕਹਿਣ ਹੁੰਦੇ ਆ
ਮਾਲਕਾਂ ਤੇ ਜ਼ਿੰਦਗੀ 35-40 ਸਾਲ ਹੋ ਗਈ ਭਾਜੀ। ਬਿਲਕੁਲ ਸਹੀ ਗੱਲ ਹੈ। ਮੈਂ 10ਵੀਂ ਤੋਂ ਬਾਅਦ ਹੀ ਇਸ ਲਾਈਨ ਦੇ ਵਿੱਚ ਆ ਗਿਆ ਸੀ ਔਰ ਮੈਂ ਸਟਰਗਲ ਉਦੋਂ ਤੋਂ ਸ਼ੁਰੂ ਕੀਤਾ ਹੋਇਆ ਸੀਗਾ ਤੇ ਹੁਣ ਜਾ ਕੇ ਬਾਬਾ ਜੀ ਨੇ ਮਤਲਬ ਬਾਂਹ ਫੜੀ ਹੈ ਔਰ ਮੈਂ ਇਹੀ ਕਹੂੰਗਾ ਕਿ ਮਿਹਨਤ ਜ਼ਰੂਰ, ਕਿਸਮਤ 'ਤੇ ਨਾ ਰਹੋ। ਕਿਸਮਤ ਕਹਿੰਦੇ ਆ ਲਿਫਟ ਹੈ ਉਹ ਕਿਤੇ ਵੀ ਰੁਕ ਸਕਦੀ ਹੈ, ਪਰ ਜਿਹੜੀ ਮਿਹਨਤ ਹੈ ਉਹ ਪੌੜੀ ਹੈ, ਉਹ ਤੁਹਾਨੂੰ ਉੱਪਰ ਤੱਕ ਲੈ ਕੇ ਜਾਂਦੀ ਹੈ। ਸਲਾਮ ਭਾਈ ਤੁਹਾਡੀ ਸੋਚ ਨੂੰ। ਸੋ ਕਿਸਮਤ ਵੀ ਮੈਨੂੰ ਲੱਗਦਾ ਉਹਦਾ ਸਾਥ ਦਿੰਦੀ ਜਿਹੜਾ ਮਿਹਨਤ ਕਰਦਾ, ਮਿਹਨਤ ਕਰਦਾ। ਬਿਲਕੁਲ, ਆਪਾਂ ਸੁਣਿਆ ਸੀ ਵੀ ਰੱਬ ਵੀ ਉਹਦੀ ਸੁਣਦਾ ਵਾ ਜਿਹੜਾ ਆਪ ਘਰੇ ਕੁਛ। ਬਿਲਕੁਲ, ਵੀ ਇੱਥੇ ਬੈਠੇ ਰਹਾਂਗੇ, ਰੱਬਾ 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 ਸਵੇਰੇ ਮੇਰਾ ਪੇਪਰ ਪਾਸ ਕਰਾ ਦੀ, ਤੇ ਮੈਂ ਪੇਪਰ ਦੇਣ ਹੀ ਨਾ ਜਾਊਂਗਾ ਤੇ ਪਾਸ ਕਿੱਥੋਂ ਹੋਣਾ। ਇਹ ਅੱਛੀ ਗੱਲ ਹੈ ਇੱਕ। ਨਹੀਂ ਕਦੀ ਵੈਸੇ ਕੋਈ ਹੋਇਆ ਵੀ ਕਦੀ ਇਹੋ ਜਿਹਾ ਮਾਹੌਲ ਆਇਆ ਹੋਵੇ ਕਿ ਯਾਰ ਗੱਲ ਬਣ ਡਈ ਕਿਸੇ ਤੰਤਰੀ ਕੋਲ ਜਾ ਕੇ ਪੁੱਛ ਆਈਏ, ਬਾਬਾ ਬੰਗਾਲੀ ਕੋ ਵਸ਼ੀਕਰਨ ਕੁਛ ਇੱਦਾਂ ਦਾ ਕਰ ਲਈਏ ਵੀ? ਨਹੀਂ, ਜਿਹੜੇ ਜਿਹੜੇ ਬੰਦੇ ਮਿਹਨਤ ਕਰਦੇ ਨੇ ਉਹਨਾਂ ਨੂੰ ਇੱਦਾਂ ਦੀ ਕੋਈ ਲੋੜ ਪੈਂਦੀ। ਅੱਛਾ, ਇਹਦੇ 'ਚ ਵਿਸ਼ਵਾਸ ਵੀ ਨਹੀਂ ਰੱਖਣਾ ਚਾਹੀਦਾ ਤਾਂਤਰਿਕਾਂ ਦੇ ਵਿੱਚ ਜੋ ਵੀ ਹੈ, ਪਰ ਇੰਨਾ ਕਿਹਾ ਵੀ ਰੱਬ 'ਤੇ ਭਰੋਸਾ ਜ਼ਰੂਰ ਰੱਖਣਾ ਚਾਹੀਦਾ, ਤੁਸੀਂ ਚੰਗੀ ਨੀਯਤ ਰੱਖੋ, ਰੱਬ ਆਪੇ ਸਾਥ ਦਿੰਦਾ। ਕੀ ਬਾਤ ਹੈ। ਕਦੀ ਹੋਇਆ ਨੀ ਮਤਲਬ ਵਹਿਮ ਭਰਮ ਦੇ ਪੰਜਾਬੀ ਚ ਅਕਸਰ ਪਾਏ ਜਾਂਦੇ ਨਾ ਕਦੀ? ਇਹ ਤਾਂ ਬਥੇਰੇ ਵਹਿਮਾਂ ਭਰਮਾਂ ਨੇ ਤਾਂ ਹਰੇਕ, ਕਿਹੜਾ ਬੰਦਾ ਵਹਿਮੀ ਨਹੀਂ ਵਹਿਮ ਹੋ ਜਾਂਦਾ? ਤੁਸੀਂ ਸਾਡੇ ਆਪਣੇ ਹੋ ਪੰਜਾਬੀ, ਔਰ ਮਤਲਬ ਤੁਹਾਡੀ ਇਹ ਯੂਨੀਕ ਪਰਸਨੈਲਿਟੀ ਆ, ਇਹ ਕਿਸੇ ਦੀ ਨਹੀਂ ਹੈਗੀ। ਔਰ ਚਲ ਥੈਂਕ ਯੂ ਮਾਣ ਰੱਖਣ ਲਈ। ਮਾਣ ਨੀ ਭਾਈ, ਦਿਲੋਂ ਦਿਲੋਂ ਬੋਲਿਆ। ਥੈਂਕ ਯੂ, ਥੈਂਕ ਯੂ, ਮੇਰੀ ਨੀਂਦ ਸਾਫ ਆ। ਅੱਛਾ ਭਾਜੀ, ਇਹ ਮਤਲਬ ਕਈ ਮੈਂ ਵਹਿਮ ਦੀ ਗੱਲ ਕਰਨ ਡਿਆ, ਸਾਡੇ ਨਾ ਇੱਕ ਵਹਿਮ ਹੈਗਾ ਲੋਕਾਂ ਦੇ ਵਿੱਚ ਵੀ ਰਾਵਣ ਸੜਨ ਨਾ, ਜਦੋਂ ਰਾਵਣ ਸੜਨ ਤੋਂ ਬਾਅਦ ਜੇ ਲੱਕੜ ਹੁੰਦੀ ਹੈ ਤਾਂ ਲੱਕੜ ਕਹਿੰਦੇ ਨੇ ਘਰ 'ਚ ਲਿਆਓ, ਰੱਖ ਲਓ ਥੋੜ੍ਹੀ ਜਿਹੀ ਤੇ ਚੋਰ ਨਹੀਂ ਆਉਂਦੇ। ਉਹ ਕਈ ਮੈਂ ਦੇਖਿਆ ਸੀਗਾ ਕਈ ਮਤਲਬ ਲੱਕੜ ਚੱਕਣ ਦੇ ਮਾਮਲੇ 'ਚ ਆਪਦੇ ਹੀ ਫੁੱਲ ਪਵਾ ਲਏ ਸੀਗੇ, ਉੱਤੇ ਡਿੱਗਦਾ ਰਾਵਣ, ਮਜ਼ਾ ਕੱਢਿਆ ਭੀੜ ਨੇ ਉਹਨੂੰ। ਪਿੱਛੇ ਜੇ ਇੱਕ ਵੀਡੀਓ ਦੇਖਿਆ ਸੀ ਮੈਂ। ਹਾਂਜੀ ਹਾਂਜੀ, ਵਿਸ਼ਵਾਸ ਵੀ ਹੁੰਦੇ ਭਾਜੀ, ਇਹ ਕੰਮ ਚੱਲੀ ਜਾਣਾ ਹਨਾ। ਅੱਛਾ ਕਰਮਜੀਤ ਭਾਜੀ, ਤੁਸੀਂ ਜਿਹੜਾ ਗਾਉਣਾ ਵਾ ਇਹ ਕਦੋਂ ਸ਼ੁਰੂ ਕੀਤਾ ਜੀ? ਜਦੋਂ ਤਾਂ ਲੱਗਾ ਵੀ ਯਾਰ ਮੈਂ ਗਾ ਸਕਦਾ। ਗਾ ਤਾਂ ਮੈਂ ਮੇਰੇ ਖਿਆਲ ਜਦੋਂ ਦੀ ਮੇਰੀ ਸੁਰਤ ਸੰਭਲੀ ਉਦੋਂ ਦਾ। ਅੱਛਾ ਜੀ। ਹਾਂ, ਪਰ ਮੈਨੂੰ ਇਹ ਨਹੀਂ ਸੀ ਕਿ ਮੈਂ ਪ੍ਰੋਫੈਸ਼ਨਲ ਸਿੰਗਰ ਬਣੂ, ਮੇਰੇ ਜਮਾਂ ਹੀ ਧਿਆਨ 'ਚ ਨਹੀਂ ਸੀਗਾ। ਮਤਲਬ 10ਵੀਂ ਤੱਕ ਮੈਂ ਬਹੁਤ ਗਾਇਆ, ਠੀਕ ਹੈ, ਹਰ ਇੱਕ ਮਤਲਬ ਕੀ ਕਹਿੰਦੇ ਵੀ ਸ਼ਨੀਵਾਰ ਨੂੰ ਸਕੂਲ 'ਚ ਗਾਉਂਦਾ ਹੀ ਸੀਗਾ, ਬਟ ਇਹ ਨਹੀਂ ਸੀਗਾ ਵੀ ਮੈਂ ਪ੍ਰੋਫੈਸ਼ਨਲ ਸਿੰਗਰ ਬਣ ਜੂਗਾ। ਮੇਰੇ ਐਂ ਸੀ ਵੀ ਚਲੋ ਕੋਈ ਹੋਰ ਕੰਮ ਕਰ ਲਾਂਗੇ, ਹੈ ਨਾ, ਕੋਈ ਨੌਕਰੀ ਕਰ ਲਊਂਗਾ। ਪਰ ਮੇਰੇ ਅੰਦਰ ਨੌਕਰੀ ਵਾਲਾ ਕੀੜਾ ਜਮਾਂ ਹੀ ਨਹੀਂ ਸੀ, ਮੈਨੂੰ ਇਹ ਵੀ ਸੀ ਵੀ ਮੈਂ ਨੌਕਰੀ ਕਰ ਨਹੀਂ ਸਕਦਾ। ਜਦੋਂ ਮੈਂ ਕਾਲਜ ਦੇ ਵਿੱਚ ਆਇਆ ਤਾਂ ਮੈਂ ਅਤੇ ਭਗਵੰਤ ਮਾਨ ਇਕੱਠੇ, ਭਗਵੰਤ ਮਾਨ ਮੇਰੇ ਸੀਨੀਅਰ ਸੀਗੇ, ਸੋ ਅਸੀਂ ਇਕੱਠਿਆਂ ਨੇ ਤਕਰੀਬਨ ਅੱਧੇ ਪੰਜਾਬ ਦੇ ਕਾਲਜ ਦੇ ਵਿੱਚ ਕੰਪੀਟੀਸ਼ਨ ਲੜੇ ਔਰ ਕਾਫੀ ਟਰਾਫੀਆਂ ਵਗੈਰਾ ਜਿੱਤੀਆਂ। ਸੋ ਉਹਦੇ ਕਰਕੇ ਫਿਰ ਥੋੜ੍ਹੀ ਝਟਕ ਲੱਗੀ ਵੀ ਨਹੀਂ ਯਾਰ, ਇਸ ਚੀਜ਼ ਨਾਲ ਤਾਂ ਬੜੀ ਇੱਜ਼ਤ ਹੈ ਔਰ ਬੜਾ ਮਾਣ ਹੈ, ਬੜਾ ਲੋਕਾਂ 'ਚ ਕਰੇਜ਼ ਹੈ ਨਾ, ਵੀ ਇਹਨੂੰ ਥੋੜ੍ਹਾ ਅੱਗੇ ਵਧਾਇਆ ਜਾ ਸਕਦਾ, ਉਦੋਂ ਸੋਚਿਆ। ਅੱਛਾ, ਮਤਲਬ ਸਿੱਖਿਆ ਨਹੀਂ ਤੁਸੀਂ ਕਿਤੋਂ? ਜਮਾਂ ਹੀ ਨਹੀਂ, ਅੱਜ ਤੱਕ ਮੈਂ ਕਦੇ ਰਿਆਜ਼ ਨਹੀਂ ਕੀਤਾ, ਨਾ ਹੀ ਕਰਨਾ ਆਉਂਦਾ, ਜਮਾਂ ਦੇਸੀ ਕੰਮ ਹੈ। ਬਹੁਤ ਜ਼ਿਆਦਾ ਸੁਰੀਲੇ ਹੋ। ਬਸ ਇਹ ਰੱਬ ਦੀ ਰਹਿਮਤ ਹੈ, ਜੋ ਵੀ ਤੁਹਾਨੂੰ ਲੱਗਦਾ ਇਹ ਸੱਚੀ ਰੱਬ ਦੀ ਰਹਿਮਤ ਆ। ਜ਼ੋਰਦਾਰ ਤਾੜੀਆਂ ਉਸ ਰਹਿਮਤ ਵਾਲੇ ਤੇ। ਅੱਜ ਕੱਲ ਵੈਸੇ ਵੀ ਕਿਉਂਕਿ ਸੁਰੀਲੇ ਗਾਇਕ ਬੜੇ ਘੱਟ ਰਹਿ ਗਏ, ਹੈ ਨਾ, ਤੇ ਤੁਸੀਂ ਉਸ ਚੀਜ਼ ਨੂੰ ਸਾਂਭ ਕੇ ਰੱਖਿਆ ਹੋਇਆ, ਇਸੇ ਕਰਕੇ ਮੈਂ ਬਾਰ ਬਾਰ ਕਹਿ ਰਿਹਾ ਤੁਸੀਂ ਸਾਡੀ ਇੰਡਸਟਰੀ ਦੇ ਨਾਇਆਬ ਹੀ ਰਹੇ ਹੋ। ਥੈਂਕ ਯੂ, ਥੈਂਕ ਯੂ, ਤੁਸੀਂ ਮੈਨੂੰ ਸੁਰੀਲਾ ਕਿਹਾ, ਸਭ ਤੋਂ ਵੱਡੀ ਗੱਲ ਭਾਜੀ ਹੈਗੇ ਤੁਹਾਡੇ ਗਾਣੇ ਤਾਂ ਹੀ ਚੱਲਦੇ ਆ, ਸਿੰਗਿੰਗ ਅਜੇ ਤੱਕ ਵੀ ਤੁਹਾਡੀ ਚੱਲ ਰਹੀ ਆ, ਉਹਦਾ ਰੀਜ਼ਨ ਇੱਕੋ ਹੀ ਆ, ਤੁਸੀਂ ਵਧੀਆ ਗਾਉਂਦੇ। ਥੈਂਕ ਯੂ, ਹੈ ਨਾ, ਉਹ ਚੀਜ਼ ਲੰਬੀ ਤਾਂ ਹੀ ਚੱਲੂਗੀ। ਅੱਛਾ, ਮਤਲਬ ਮੇਰੇ ਖਿਆਲ 'ਚ ਹੈ ਨਾ ਕਈ ਵਾਰੀ ਫਾਇਦਾ ਵੀ ਹੁੰਦਾ ਨਿੱਕੇ ਹੁੰਦੇ ਹੋ ਗਏ ਕਿ ਕਈ ਵਾਰੀ ਘਰ ਮਾਮਾ ਜੀ ਆਏ ਨਾ ਤੇ ਬੱਚਾ ਮਤਲਬ ਗਾਣਾ ਗਾਏ ਤੇ 4-5 ਰੁਪਏ ਮਿਲ ਜਾਂਦੇ, ਮਾਮੇ ਕੋਲ ਟੋਫੀ ਲੈ ਲਈ, ਕੋਈ ਏਦਾਂ ਹੈ ਜੀ? ਘਰੇ ਨੀ, ਮੈਂ ਅੱਜ ਤੱਕ ਨੀ ਗਾਇਆ, ਮੈਂ ਘਰੇ ਜਮਾਂ ਹੀ ਨੀ ਗਾਇਆ ਕਦੇ, ਕੱਲੇ ਮਤਲਬ ਐ ਕਿਸੇ ਦੇ ਸਾਹਮਣੇ ਨੀ ਗਾਇਆ, ਕੱਲਾ ਜਦੋਂ ਹੁੰਦਾ ਸੀ ਘਰੇ ਉਹੀ ਤੂੰਬੀ ਲੈ ਲੈਣੀ, ਬੀਬੀ ਦੀ ਪੇਟੀ ਤੇ ਚੜ ਕੇ ਗਾਉਣ ਲੱਗ ਜਾਣਾ, ਵੀ ਕਦੇ ਮਾਨਕ ਸਾਹਿਬ ਬਣ ਜਾਣਾ, ਕਦੇ ਮੁਹੰਮਦ ਸਦੀਕ ਸਾਹਿਬ ਬਣ ਜਾਣਾ, ਹੈ ਨਾ। ਅੱਛਾ, ਮਤਲਬ ਸਿੰਗਿੰਗ ਤਾਂ ਕਰਦੇ ਸੀ ਨਿੱਕੇ ਹੁੰਦੇ, ਨਾਲ ਦੇ ਨਾਲ ਐਕਟਿੰਗ ਵੀ ਕਰਦੇ। ਅੱਛਾ ਭਾਈ, ਤੁਸੀਂ ਦੱਸਿਆ ਤੁਸੀਂ ਮਾਨਕ ਸਾਹਿਬ ਬਣ ਜਾਂਦੇ ਸੀ, ਹੈ ਨਾ, ਤੇ ਮਾਨਕ ਸਾਹਿਬ ਬੜੇ ਹੀ ਮਤਲਬ ਕਹਿ ਲਓ ਵੀ ਉਹ ਸੁਪਰ ਹੀਰੋ ਨੇ ਸਾਡੇ ਪੰਜਾਬ ਦੇ, ਪੰਜਾਬੀ ਗਾਇਕੀ ਦੇ, ਤੇ ਮਾਨਕ ਸਾਹਿਬ ਦਾ ਥੋੜ੍ਹਾ ਜਿਹਾ ਜੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਮਾਨਕ ਸਾਹਿਬ ਬਾਰੇ ਗੱਲ ਦੱਸਦਾ ਕਿ ਮਾਨਕ ਸਾਹਿਬ ਇਕੱਲੇ ਸਿੰਗਰ ਹੀ ਨਹੀਂ ਸੀ, ਉਹ ਇੱਕ ਸੰਸਥਾ ਸੀ, ਸਮਝ ਲਓ ਵੀ ਮੈਂ ਆਪਣੇ ਜੇ ਦੇਖਾਂ, ਜੇ ਮੈਂ ਮੈਨੂੰ ਕੌਲਾਂ ਬਾਰੇ ਪਤਾ ਲੱਗਿਆ, ਸ਼ਾਣੀ ਕੌਲਾਂ ਸੀ ਤਾਂ ਮਾਨਕ ਸਾਹਿਬ ਦੇ ਗੀਤ ਸੁਣ ਕੇ ਪਤਾ ਲੱਗਿਆ, ਜੇ ਮੈਨੂੰ ਮਿਰਜ਼ੇ ਦਾ ਪਤਾ ਲੱਗਿਆ ਤਾਂ ਮਾਨਕ ਸਾਹਿਬ ਤੋਂ ਪਤਾ ਲੱਗਿਆ, ਸੱਸੀ ਹੀਰ ਸੀਰੀ ਫਰਹਾਦ ਜਾਂ ਭਗਤ ਸਿੰਘ
ਜਾਂ ਜੱਗਾ ਜੱਟ, ਜੌਣਾ ਮੌੜ, ਜਾਂ ਬਾਬਾ ਬੰਦਾ ਬਹਾਦਰ ਜੀ, ਹੈ ਨਾ, ਜਾਂ ਮਤੀ ਦਾਸ ਜੀ, ਸਤੀ ਦਾਸ ਜੀ, ਉਹਨਾਂ ਬਾਰੇ ਜੇ ਪਤਾ ਲੱਗਿਆ ਤਾਂ ਮਾਣਕ ਸਾਹਿਬ ਦੇ ਗੀਤ ਸੁਣ ਕੇ ਪਤਾ ਲੱਗਿਆ ਕਿ ਅੱਜ ਕੱਲ੍ਹ ਕਲਾਕਾਰ ਹੋਰ ਤਰ੍ਹਾਂ ਦੇ ਗੀਤ ਗਾਉਂਦੇ ਆ, ਪਰ ਉਹ ਤਾਂ ਹੀ ਉਹਨਾਂ ਦੀ ਅੱਜ ਇੰਨਾ ਨਾਂ ਹੈ ਵੀ ਰਹਿੰਦੀ ਦੁਨੀਆਂ ਤੱਕ ਮਾਣਕ ਸਾਹਿਬ ਦਾ ਨਾਂ ਰਹਿਣਾ, ਕਿਉਂਕਿ ਉਹਨਾਂ ਨੇ ਗਾਇਆ ਹੀ ਇੰਨਾ ਵਧੀਆ ਕਿ ਸਾਨੂੰ ਆਉਣ ਵਾਲੇ ਸਾਡੀਆਂ ਨਸਲਾਂ ਵੀ ਉਹਨਾਂ ਨੂੰ ਸੁਣ ਕੇ ਸਿੱਖਣਗੀਆਂ ਕੁਛ। ਸੋ ਇੱਕ ਉਹਨਾਂ ਦਾ ਗੀਤ ਬੜਾ ਪਿਆਰਾ ਜਿਹੜਾ ਮੈਂ ਅਕਸਰ ਸਟੇਜਾਂ ਤੇ ਗਾਉਣਾ, ਧੀਆਂ ਦਾ ਗੀਤ ਹੈ ਜੀ, ਬਾਬਲ ਦੇ ਵਿਹੜੇ ਵਿੱਚ ਪਲ ਕੇ ਮਟਿਆਰ ਹੋਈ ਧੀ ਦੇ ਜਜ਼ਬਾਤਾਂ ਦੀ ਗੱਲ, ਕਿ ਇੱਕ ਧੀ ਆਪਣੇ ਪਿਓ ਬਾਰੇ ਕੀ ਸੋਚਦੀ ਹੈ, ਉਹ ਗਾਣਾ ਚਾਦਰ ਦੇ ਰੂਪ ਵਿੱਚ ਆਉਂਦੇ ਭਾਜੀ। ਬੂਰ ਪਿਆ ਅੰਬਿਆਂ ਨੂੰ ਮਾਏ ਵਿੱਚ ਖੇਤੀ ਕਣਕਾਂ ਪੱਕੀਆਂ ਅੱਗ ਤੇ ਬਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁਗਲ ਵਿੱਚ ਰੱਖੀਆਂ ਕਿਣਵੇਂ ਦੇ ਨਾਂ ਦੀਆਂ ਸਾਂਝਾਂ ਵੇ ਬਾਪ ਅਸੀਂ ਸਿਦਕਾਂ ਨਾਲ ਤੇਰੇ ਵਿਹੜੇ ਦੋ ਦਿਨ ਆਈਆਂ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ ਚਿੜੀਆਂ ਦੀ ਚੀਜ਼ ਨੀ ਤੋਤਿਆਂ ਦੀ ਟੁਕੜੀ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ ਮੈਂ ਚਾਦਰ ਕੱਢਦੀ ਨੀ ਉੱਤੇ ਤੋਤੇ ਪਾਵਾਂ ਤੋਤੇ ਪਾਵਾਂ ਤੋਤੇ ਪਾਵਾਂ ਤੋਤੇ ਪਾਵਾਂ ਮੈਂ ਚਾਦਰ ਕੱਢਦੀ ਨੀ ਉੱਤੇ ਤੋਤੇ ਪਾਵਾਂ ਧਨ ਹੁਸਨ ਜਵਾਨੀ ਨੀ ਮਾਵਾਂ ਠੰਡੀਆਂ ਛਾਵਾਂ ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਭੋਲਾ ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਭੋਲਾ ਪਿਓ ਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ ਮੈਂ ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ ਮੈਂ ਪਿਓ ਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ। ਵੈਸੇ ਭਾਈ ਇੱਕ ਗੱਲ ਤੁਸੀਂ ਹੈ ਨਾ ਜਿਵੇਂ ਕੀਤੀ, ਇਹ ਗੱਲ ਵੈਸੇ ਤਾਂ ਮੰਨਣ ਯੋਗੀ ਆ ਕਿ ਜਿਸ ਤਰ੍ਹਾਂ ਦੇ ਗਾਣੇ ਚੱਲਦੇ ਆ ਉਸ ਤਰ੍ਹਾਂ ਦਾ ਇਹ ਸਮਾਜ ਹਨਾ ਬਦਲਣਾ ਸ਼ੁਰੂ ਹੋ ਜਾਂਦਾ ਤੇ ਕਿੰਨੀਆਂ ਸੋਹਣੀਆਂ ਗੱਲਾਂ ਵਾ ਹਨਾ ਰਿਸ਼ਤਿਆਂ ਦੀਆਂ ਚੀਜ਼ਾਂ ਦੀਆਂ। ਪਹਿਲਾਂ ਜਿਵੇਂ ਕੁੜੀਆਂ ਦੀ ਦੱਸਿਆ ਵੀ ਚਾਦਰ ਤੇ ਤੋਤੇ ਕਾ ਪਾਉਂਦੀ ਸੀ, ਬਿਲਕੁਲ ਆਪਣਾ ਦਾਜ ਵਾਸਤੇ ਹਾਂਜੀ ਕਸੀਦਾ ਕੱਢਦੀਆਂ ਸੀ ਕੁੜੀਆਂ ਆਪੇ ਤਿਆਰ ਕਰਦੀਆਂ ਸੀ, ਠੀਕ ਹੈ, ਤੇ ਉਹ ਕੰਮ ਵੀ ਲੱਗੇ ਰਹਿੰਦੀਆਂ ਸੀ ਹਾਂਜੀ ਤੇ ਮਤਲਬ ਘਰਦਿਆਂ ਦਾ ਸਹਿਯੋਗ ਵੀ ਹੋ ਜਾਂਦਾ ਸੀਗਾ, ਮਤਲਬ ਉਹਨਾਂ ਦਾ ਉਹਨਾਂ ਦੀ ਮਦਦ ਵੀ ਹੋ ਜਾਂਦੀ ਸੀ। ਉਹ ਪਹਿਲਾਂ ਕੁੜੀਆਂ ਹੁੰਦੀਆਂ ਸੀ ਨਾ ਉਹ ਚਾਦਰਾਂ ਦੇ ਤੋਤੇ ਪਾਉਂਦੀਆਂ, ਅੱਜ ਕੱਲ ਬਣ ਗਈਆਂ ਗਰਲਸ ਇਹ ਚਾਦਰਾਂ ਦੇ ਤੋਤੇ ਨਹੀਂ ਪਾਉਂਦੀਆਂ ਫੇਸਬੁੱਕ ਤੇ ਸਟੇਟਸ ਪਾਉਂਦੀਆਂ। ਜਿਵੇਂ ਕਹਿੰਦੇ ਪਹਿਲਾਂ ਕੁੜੀਆਂ ਜਦੋਂ ਮਤਲਬ ਡੋਲੀ ਤੁਰਦੀ ਸੀ ਤਾਂ ਭੋਬਾ ਮਾਰ ਮਾਰ ਹੁੰਦੀਆਂ ਸੀ ਵੀ ਆਪਣਾ ਬਾਬਲ ਦਾ ਬੇਟਾ, ਉਹਨੂੰ ਇੰਨਾ ਪਿਆਰ ਹੋ ਜਾਂਦਾ ਸੀ ਵੀ ਕਿਤੇ ਗੈਰ ਦੇ ਘਰੇ ਜਾ ਕੇ ਰਹਿਣਾ ਹੁੰਦਾ ਤੇ ਰੋਣ ਲੱਗ ਜਾਂਦੇ। ਅੱਜ ਕੱਲ ਤਾਂ ਮਾਂ ਪਿਓ ਨੂੰ ਕੁੜੀਆਂ ਬਰਾਉਂ ਦਿੰਦੇ, ਕੀ ਗੱਲ ਪਹਿਲੀ ਵਾਰ ਜਾਣ ਲੱਗੀ ਹੈ ਨਿਕਲਦੇ ਵੀ ਟੈਨਸ਼ਨ ਹੁੰਦੀ ਜਾਣਾ ਹੋਵਾਂ ਕਿ ਖਰਾਬ ਨਾ ਹੋ ਜਾਏ ਕਿਉਂਕਿ ਅਸਲੀ ਜਿਹੜਾ ਵਿਖਾਇਆ ਨਹੀਂ ਹੁੰਦਾ। ਅੱਛਾ ਤੁਸੀਂ ਨਾ ਇੱਕ ਤੁਹਾਡੀ ਫਿਲਮ ਆਈ ਸੀ ਮਿਸਟਰ ਐਂਡ ਮਿਸ 420 ਜੀ ਰਿਟਰਨ, ਉਹਦੇ ਵਿੱਚ ਤੁਸੀਂ ਲੇਡੀ ਬਣੇ ਸੀ ਫੀਮੇਲ ਰਾਜਸਥਾਨੀ ਕਰੈਕਟਰ ਸੀ ਸ਼ਾਇਦ ਜੀ, ਤੇ ਉਹ ਬਹੁਤ ਕਮਾਲ ਦਾ ਕਰੈਕਟਰ ਤੁਸੀਂ ਕੀਤਾ ਸੀ। ਅੱਛਾ ਭਾਈ ਤੁਹਾਨੂੰ ਕੀ ਲੱਗਦਾ ਵੀ ਫੀਮੇਲ ਹੋਣਾ ਤੁਸੀਂ ਫੀਮੇਲ ਬਣੇ ਹੈ ਨਾ, ਮੇਕਅਪ ਮੁਕਅਪ ਕੀਤਾ ਕਿੰਨਾ ਤਿਆਰ ਹੋਣਾ ਪੈਂਦਾ, ਤੇ ਫੀਮੇਲ ਦੀ ਲਾਈਫ ਜ਼ਿਆਦਾ ਡਿਫਿਕਲਟ ਹੁੰਦੀ ਕਿ ਮੇਲ ਦੀ? ਦੇਖੋ ਬਈ ਆਪੋ ਆਪਣੀ ਹੈ, ਪਰ ਇੱਕ ਗੱਲ ਹੈ ਵੀ ਲੇਡੀਜ਼ ਦਾ ਟਫ ਕੰਮ ਹੁੰਦਾ, ਟਫ ਇਹ ਨਹੀਂ ਕਿ ਮੈਂ ਕੰਮ ਮਤਲਬ ਲੇਡੀ ਬਣਿਆ ਤਾਂ ਕਰਕੇ ਪਤਾ ਮੈਨੂੰ,
ਵਾਕਈ ਇਹ ਹੁੰਦਾ ਕਿ ਬੰਦੇ ਦਾ ਕੀ ਹੁੰਦਾ, ਇੱਕ ਵਾਰੀ ਜਾਂਦਾ ਘਰੇ ਘਰੋਂ ਕੰਮ ਤੇ ਜਾਂਦਾ ਆ ਜਾਂਦਾ ਹਨਾ, ਪਰ ਲੇਡੀ ਦਾ ਸਵੇਰੇ ਮਤਲਬ ਉਠਾਉਣ ਤੋਂ ਲੈ ਕੇ ਰਾਤ ਨੂੰ ਸਵਾਉਣ ਤੱਕ ਲੇਡੀ ਦਾ ਕੰਮ ਹੀ ਰਹਿੰਦਾ, ਕਿਉਂਕਿ ਜਦੋਂ ਬੰਦਾ ਘਰੋਂ ਚਲਾ ਜਾਂਦਾ ਖਲਾਰਾ ਘਰ ਦਾ ਸਾਰਾ ਸਾਹਮਣਾ, ਬੱਚਿਆਂ ਨੂੰ ਸਕੂਲ ਭੇਜਣਾ, ਉਹਨਾਂ ਦੇ ਮਤਲਬ ਕੱਪੜੇ ਲੀੜੇ, ਘਰ ਦੀ ਸਫਾਈ ਹੋ ਰਹੀ ਹੈ, ਉਹ ਕੰਮ ਉਹਨਾਂ ਦੇ ਕੰਮ ਕਦੇ ਨੀ ਰੁਕਦੇ, ਨਹੀਂ ਰੁਕਦੇ, ਸਹੀ ਗੱਲ, ਉਹਨਾਂ ਦਾ ਸਾਰਾ ਦਿਨ ਰਾਤ ਤੱਕ ਕੰਮ ਚੱਲਦਾ ਰਹਿੰਦਾ ਬੰਦਾ ਆਪਣਾ ਕੰਮ। ਅਸੀਂ ਸਾਡਾ ਕੀ ਹੈ ਜੇ ਪ੍ਰੋਗਰਾਮ ਹੈ ਤਾਂ 2-4 ਘੰਟੇ ਕੰਮ ਤੋਂ ਵਿਹਲੇ ਹੋ ਕੇ ਆ ਜਾਂਦੇ ਹਾਂ, ਜਾਂ ਐਕਟ ਹੈ ਜਿਹੜਾ ਸਾਡਾ ਉਹ ਸਾਨੂੰ ਕੰਮ ਹੀ ਨਹੀਂ ਲੱਗਦਾ, ਕਿਉਂਕਿ ਇੱਥੇ ਵੀ ਗੱਲਾਂ ਮਾਰਨੀ ਉੱਥੇ ਵੀ ਗੱਲਾਂ ਹੀ ਮਾਰਨੀ, ਠੀਕ ਹੈ ਨਾ। ਸੋ ਲੇਡੀਜ਼ ਦਾ ਕੰਮ ਔਖਾ ਲੱਗਦਾ, ਬਾਕੀ ਜਿੱਥੇ ਤੱਕ ਕਰੈਕਟਰ ਦੀ ਗੱਲ ਹੈ ਵੀ ਕਰੈਕਟਰ ਉਹ ਸੀਗਾ ਗੱਡੀਆਂ ਵਾਲੀਆਂ ਜਿਹੜੀਆਂ ਪਿੰਡਾਂ 'ਚ ਫਿਰਦੀਆਂ ਹੁੰਦੀਆਂ ਸੀ, ਅੱਜ ਕੱਲ੍ਹ ਤਾਂ ਤੱਕਲੇ ਖੁਰਚਣੇ ਰਹੇ ਨਹੀਂ, ਪਹਿਲਾਂ ਵੇਚਣ ਆਉਂਦੀ ਹੁੰਦੀ ਸੀ। ਮੈਨੂੰ ਯਾਦ ਹੈ ਕਿ ਉਹ ਮੈਂ ਤਕਰੀਬਨ ਲੈਂਗੁਏਜ ਬੜੀ ਡਿਫੀਕਲਟ ਬੋਲੀ ਤੁਸੀਂ, ਹਾਂਜੀ, ਉਹ ਜਿੰਨੇ ਵੀ ਕਰੈਕਟਰ ਕੀਤੇ ਨੇ ਮੈਂ ਤਕਰੀਬਨ ਮੈਂ ਦੇਖੇ ਹੋਏ ਆ ਜਿਹੜੇ, ਹੈ ਨਾ। ਉਹ ਇੱਕ ਸਾਡੇ ਅਜਮੇਰ ਜਮੇਰੋ ਕਹਿੰਦੇ ਹੁੰਦੇ ਸੀ, ਉਹ ਬੁੜੀ ਹੁੰਦੀ ਸੀਗੀ, ਠੀਕ, ਤੇ ਉਹ ਮਤਲਬ ਤੱਕਲੇ ਖੁਰਚਣੇ ਦਾ ਹੋਕਾ ਦਿੰਦੀ, ਕੋ ਤੱਕਲਾ ਕੋ ਖੁਰਚਣਾ ਕੋ ਬਠਲਾ ਨੂੰ ਥੱਲੇ ਲਵਾ ਲੋ ਨੀ ਭੈਣੇ। ਸੋ ਉਹ ਮੇਰੇ ਮਨ ਚ ਵਸਿਆ ਹੋਇਆ ਸੀ, ਕਿਉਂਕਿ ਮੈਂ ਨਾ ਲੇਡੀ ਦੇ ਕਰੈਕਟਰ ਦੇ ਵਿੱਚ ਮੈਂ ਕੰਫਰਟੇਬਲੀ ਨੀ ਫੀਲ ਕਰਦਾ ਸੀਗਾ, ਮੈਂ ਉਹਨਾਂ ਨੂੰ ਜਵਾਬ ਦੇ ਹੀ ਰੱਖਿਆ ਵੀ ਮੈਂ ਕਰੈਕਟਰ ਨਹੀਂ ਕਰ ਸਕਦਾ। ਪਰ ਨਰੇਸ਼ ਕਥੂਰੀਆ ਜੀ ਤੇ ਛਿੱਤੇ ਚੌਧਰੀ ਜੀ ਕਹਿੰਦੇ ਵੀ ਜੇ ਕਰਾਉਣਾ ਤਾਂ ਤੁਹਾਡੇ ਤੋਂ ਕਰਾਉਣਾ, ਨਹੀਂ ਫਿਲਮ ਨੀ ਬਣਨੀ ਵੀ, ਅਸੀਂ ਫਿਰ ਫਿਲਮ ਨਹੀਂ ਬਣਾਉਂਦੇ, ਫਿਰ ਵੀ ਇਹ ਕਰੈਕਟਰ ਤੁਹਾਡੇ ਤੋਂ ਹੀ ਕਰਾਉਣਾ। ਤੇ ਫਿਰ ਮੈਂ ਉਹਨਾਂ ਨੂੰ ਨਰੇਸ਼ ਜੀ ਨੂੰ ਇਹ ਕਿਹਾ ਵੀ ਤੁਸੀਂ ਵੀ ਏਦਾਂ ਮੈਂ ਫਿਰ ਚਾਹੁੰਦਾ ਵੀ ਏਦਾਂ ਦਾ ਕਰੈਕਟਰ ਸਿਰਜੋ, ਉਹਨਾਂ ਨੇ ਬਹੁਤ ਕਮਾਲ ਦਾ ਕਰੈਕਟਰ ਸਿਰਜਿਆ, ਤੇ ਉਹ ਮੈਨੂੰ ਕਰਨ ਨੂੰ ਮਿਲਿਆ ਔਰ ਬਹੁਤ ਐਪਰੀਸ਼ੀਏਟ। ਹੋਰ ਤੁਹਾਨੂੰ ਦੱਸਾਂ ਉਸ ਕਰੈਕਟਰ ਕਰਕੇ ਫਿਲਮ ਬਹੁਤ ਜ਼ਿਆਦਾ ਚੱਲੀ, ਥੈਂਕ ਯੂ, ਬਹੁਤ ਜ਼ਿਆਦਾ ਪਸੰਦ ਕੀਤਾ ਲੋਕਾਂ ਨੇ, ਥੈਂਕ ਯੂ ਸੋ ਮਚ। ਔਰ ਫੀਮੇਲ ਸਹੀ ਗੱਲ ਹੁੰਦੀ, ਤੁਸੀਂ ਪਤਾ ਕਿ ਬੰਦੇ ਤੇ ਫੀਮੇਲ 'ਚ ਇਹੀ ਫਰਕ ਹੁੰਦਾ ਭਾਜੀ, ਬੰਦਾ ਦੇਖੋ ਆਉਂਦਾ ਉਹ ਮੂੰਹ ਧੋਂਦਾ ਉਹਦਾ ਅਸਲੀ ਚਿਹਰਾ ਆ ਜਾਂਦਾ ਚੱਲ ਜਾਂਦਾ, ਜਨਾਨੀ ਜਦੋਂ ਮੂੰਹ ਧੋਂਦੀ ਉਹਦਾ ਚਿਹਰਾ ਨਕਲੀ ਹੋ ਜਾਂਦਾ, ਹੁਣ ਫਿਰ ਅਸਲੀ ਬਣਾਉਣ ਦੇ ਟਾਈਮ ਲਾਉਣਾ ਪੈਂਦਾ। ਦੂਜਾ ਰਾਤ ਨੂੰ ਕਈ ਵਾਰ ਤੁਸੀਂ ਦੱਸਿਆ ਨਾ ਬੜੀ ਟੈਨਸ਼ਨ ਹੁੰਦੀ ਹੈ, ਇਸੇ ਕਰਕੇ ਕਈ ਵਾਰ ਰਾਤ ਨੂੰ ਪਤਾ ਨਹੀਂ ਕੀ ਪੀ ਓ ਪੀ ਜਾ ਕਰਕੇ ਤੇ ਸੋਚਦੀਆਂ ਲੱਗੇ, ਕਈ ਵਾਰ ਸਾਰੀ ਫਰਸਟ੍ਰੇਸ਼ਨ ਦਿੰਦੀ ਨਾ ਜਦੋਂ ਬੰਦਾ ਘਰ ਆਉਂਦਾ, ਫਿਰ ਅੱਧਾ ਘੰਟਾ ਲਾ ਕੇ ਕੱਢਦੀ ਆ ਵੀ ਫਰਸਟ੍ਰੇਸ਼ਨ ਬਹਿ ਇੱਥੇ, ਮੇਰੇ ਨਾਲ ਨਹੀਂ ਕੱਢੀ ਕਦੇ ਕਿਸੇ ਨੇ, ਜਿਹੜੀ ਤੂੰ ਘਾਉਣਾ ਚਾਹੁੰਦਾ ਨਾ ਬਾਰ ਬਾਰ ਉਹੀ ਗੱਲ ਹੁੰਦਾ, ਫਿਰ ਐਂ ਹੁੰਦਾ ਨਾ ਐਂ ਹੁੰਦਾ ਇਹ ਭਰਾਵਾ ਤੇਰੇ ਨਾਲ ਹੁੰਦੀ ਹੋਊਗੀ। ਮੇਰੇ ਸਟਾਫ ਤੋਂ ਤੁਸੀਂ ਪੁੱਛ ਸਕਦੇ ਹੋ, ਮੇਰੇ ਸਰਕਲ ਚੋਂ ਪੁੱਛ ਸਕਦੇ ਹੋ ਵੀ ਆਪਾਂ ਘਰ ਦੇ ਵਿੱਚ ਵੀ ਹੋਸਟਲ ਵਰਗੀ ਜ਼ਿੰਦਗੀ ਜਿਉਂਦੇ, ਕਿਆ ਬਾਤ ਹੈ, ਪੂਰਾ ਨਜ਼ਾਰੇ, ਮਤਲਬ ਆਪਾਂ ਜ਼ੋਰਦਾਰ ਤਾੜੀਆਂ ਭਾਬੀ ਜੀ ਵਾਸਤੇ, ਨਾਈਸ ਵਾਈਫ ਤੁਸੀਂ। ਅੱਛਾ ਭਾਜੀ ਇਹ ਤਾਂ ਗੱਲ ਹੋ ਗਈ ਫੀਮੇਲ ਦੀ, ਭਾਜੀ ਤੁਸੀਂ ਡਿਊਟ ਸੌਂਗ ਵੀ ਬਹੁਤ ਕੀਤੇ ਹਨਾ ਜੀ ਜੀ, ਤੇ ਡਿਊਟ ਸੌਂਗ 'ਚ ਮੈਨੂੰ ਇੱਕ ਗੱਲ ਦੱਸੋ, ਉਹ ਮਾਈਕ ਇੱਕ ਕਿਉਂ ਰੱਖਿਆ ਹੁੰਦਾ ਗਾਉਣ ਵਾਲੇ ਦੋ ਹੁੰਦੇ ਆ, ਉਹਦਾ ਕੋਈ ਰੀਜ਼ਨ ਲੌਜਿਕ ਕੀ ਹੈ? ਨਾ ਮੈਂ ਤਾਂ ਦੋ ਰੱਖਦਾ ਭਰਾਵਾ, ਪਰ ਜ਼ਿਆਦਾਤਰ ਹੁੰਦਾ ਵੀ ਇੱਕ ਰੱਖਿਆ ਹੁੰਦਾ ਜ਼ਿਆਦਾਤਰ, ਉਹ ਪਤਾ ਨਹੀਂ ਉਹ ਮਤਲਬ ਉਹਨਾਂ ਦਾ ਆਪਣਾ ਸਟਾਈਲ ਹੁੰਦਾ, ਕਈ ਵਾਰ ਹੁੰਦਾ ਨਹੀਂ, ਪਹਿਲਾਂ ਹੁੰਦਾ ਹੀ ਇੱਕ ਸੀਗਾ ਮਾਈਕ, ਬਜਟ ਘੱਟ ਹੁੰਦਾ, ਬਜਟ ਘੱਟ ਹੁੰਦਾ ਸੀ ਜਾਂ ਸਾਊਂਡ ਨਹੀਂ ਹੁੰਦੇ ਸੀ, ਪਹਿਲਾਂ ਕਲਾਕਾਰ ਹੁੰਦੇ ਸੀਗੇ, ਅੱਜ ਜਿਹੜੇ ਆਪਣਾ ਬੈਂਡ ਆ ਉਹ ਕਲਾਕਾਰਾਂ ਨੂੰ ਗਾਉਂਦਾ, ਪਹਿਲਾਂ ਕਲਾਕਾਰ ਬੈਂਡ ਵਾਲਿਆਂ ਨੂੰ ਕਹਿੰਦੇ ਸੀ, ਠੀਕ ਹੈ ਜੀ, ਕਿਉਂਕਿ ਜਿਵੇਂ ਮਾਨਕ ਸਾਹਿਬ ਦੀ ਤੁਸੀਂ ਗੱਲ ਕਰਦੇ ਜਿਵੇਂ ਕਲੀ ਕੋ, ਉਹ ਤਾਂ ਆਵਾਜ਼ ਇੰਨੀ ਉੱਚੀ ਆ ਮਾਈਕ ਦੇ, ਉਹਨਾਂ ਮਾਈਕ ਦੇ ਮਤਲਬ ਕਈ ਵਾਰੀ ਇਹ ਖਬਰਾਂ ਸੁਣੀਆਂ ਸੀ ਵੀ ਫਲਾਣੇ ਥਾਂ ਮਾਨਕ ਸਾਹਿਬ ਆਏ ਵੀ ਮਾਨਕ ਸਾਹਿਬ ਨੇ ਕਲੀਆਂ ਗਾਈਆਂ, ਮੈਕ ਪਾਟ ਗਿਆ, ਕਿਆ ਬਾਤ, ਮਤਲਬ ਏਦਾਂ ਦੀ ਆਵਾਜ਼ ਸੀ ਵੀ ਉਹਨਾਂ ਬਾਰੇ ਇਹ ਵੀ ਸੁਣਨ 'ਚ ਆਇਆ ਕਿ ਜਦੋਂ ਉਹਨਾਂ ਦੀ ਰਿਕਾਰਡਿੰਗ ਹੁੰਦੀ ਸੀ ਤਾਂ ਉਹ ਮਾਈਕ ਕੈਬਨ ਦੇ ਵਿੱਚ ਹੁੰਦਾ ਸੀ ਤੇ ਉਹਨਾਂ ਨੂੰ ਕੈਬਨ ਤੋਂ ਬਾਹਰ ਖੜਾਇਆ ਜਾਂਦਾ ਸੀ ਤਾਂ ਲੈਵਲ ਹੁੰਦੀ ਸੀ ਇੰਨਾ ਫੋਰਸ, ਮੈਨੂੰ ਇਹ ਨੀ ਹੁੰਦਾ ਕਈ ਵਾਰੀ ਜਿਵੇਂ ਮਾਈਕ ਇੱਕ ਆ ਗਾਉਣ ਵਾਲੇ ਦੋ, ਉਹਨੂੰ ਪਤਾ ਮੇਰਾ ਪੈਰਾ ਆਉਣਾ ਕਿਤੇ ਐਂ ਕਾਲੀ ਕਾਲੀ ਸਿਰ ਹੀ ਟਕਰਾਈ ਦੇ ਇੱਕ ਦੂਜੇ ਨੂੰ। ਭਾਜੀ ਮੈਂ ਡਿਊਟ ਸੌਂਗ ਦਾ ਨਾ ਮਜ਼ਾ ਵੀ ਬੜਾ ਹੁੰਦਾ, ਉਹਨੂੰ ਵਰਾਇਟੀ ਬੜੀ ਦਿੰਦੇ ਆ, ਮੈਂ ਦੇਖਿਆ ਸੀ ਡਿਊਟ ਸੌਂਗ ਗਾ ਰਹੇ ਕੁੜੀ ਭਾਜੀ ਬੜੇ ਆਰਾਮ ਨਾਲ ਸਾਇਲੈਂਟ ਖੜੀ ਵਿਚਾਰੀ, ਇਨੋਸੈਂਟ ਕੁੜੀ, ਉਹ ਆਰਾਮ ਨਾਲ ਬੋਲਣ ਡੀ ਹੈ, ਗੋਰੇ ਮੁੱਖੜੇ ਤੇ ਲਾਲੀ ਫਿੱਕੀ ਪੈ ਗਈ, ਜਿਹੜਾ ਮੇਰ ਸਿੰਘ ਇੱਧਰੋਂ ਆਇਆ, ਭਾਨੀ ਮਾਰਾ ਭੰਨੀਆਂ ਪਿਆਰੇ ਗਾਗਰਾ, ਕੁੜੀ ਫਿਰ ਇਨੋਸੈਂਟ ਹੋ ਕੇ ਨਾ ਮਾਈਕ ਅੱਗੇ ਆ ਕੇ, ਕਾਤੋਂ ਛੱਡ ਗਈ ਪੜ੍ਹਾਈਆਂ ਮਾਰ ਜਾਣੀਏ, ਉਹ ਫੇਰ ਭਾਈ ਉਹਨੂੰ ਪਤਾ ਨੀ ਕੀ ਲੜਿਆ, ਉਹ ਬੇਬੇ ਕਹਿੰਦੀ ਘਰੇ ਬਹਿ ਕੇ ਕੱਢ ਚੱਕਰਾ। ਇਹ ਐਕਚੁਅਲੀ ਪਤਾ ਨਹੀਂ ਕਿਹਦਾ ਗੀਤ ਸੁਣ ਲਿਆ ਤੁਸੀਂ ਕਿਸੇ ਹੋਰ ਨੇ ਗਾਇਆ, ਪਰ ਜਿਹੜਾ ਇਸ ਗੀਤ ਦਾ ਅਸਲੀ ਸਿੰਗਰ ਹੈ ਉਹ ਕਮਾਲ ਦਾ ਸਿੰਗਰ ਸੀਗਾ, ਮੇਰਾ ਖਿਆਲ ਹੈ ਵੀ ਉਹ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚੋਂ ਨਿਵਾਸ ਬਖਸ਼ੇ, ਮੰਗਾ ਜੀ, ਅੱਛਾ ਜੀ, ਔਰ ਮਨਿੰਦਰ ਮੰਗਾ ਜੀ ਬਹੁਤ ਪਿਆਰੇ ਸਿੰਗਰ ਸੀਗੇ, ਉਹਨਾਂ ਦਾ ਗੀਤ ਸੀਗਾ ਬਹੁਤ ਕਮਾਲ ਦਾ ਗਾਇਆ ਸੀ ਉਹਨਾਂ ਨੇ, ਇਹ ਸ਼ਾਇਦ ਤੁਸੀਂ ਨਕਲ ਕਰਦਾ ਵੀ ਲਿਖਿਆ ਵੀ ਸਾਡੇ ਮਰਹੂਮ ਗੀਤਕਾਰ ਤੇ ਸਿੰਗਰ ਤੇ ਐਕਟਰ ਰਾਜ ਬਰਾੜ ਨੇ ਸੀ, ਰਾਜ ਬਰਾੜ ਜੀ ਨਾਲ ਮੈਂ ਫਿਲਮ ਕੀਤੀ ਸੀ ਜਵਾਨੀ ਜਿੰਦਾਬਾਦ ਜੀ, ਬਹੁਤ ਕਮਾਲ ਦੇ ਕਮਾਲ ਦੇ ਮਤਲਬ ਹੈਲਪਫੁਲ ਸਭ ਤੋਂ ਜ਼ਿਆਦਾ ਉਹ ਸੀ, ਮੈਂ ਸੁਣਿਆ ਇੰਡਸਟਰੀ ਕਮਾਲ ਦੇ ਐਕਟਰ ਪ੍ਰੋਡਿਊਸਰ
ਰਾਈਟਰ ਕਮਾਲ ਸੀ, ਚੰਗਾ ਇਨਸਾਨ ਸੀ, ਪਰ ਰੱਬ ਨੂੰ ਸ਼ਾਇਦ ਚੰਗੇ ਬੰਦਿਆਂ ਦੀ ਲੋੜ ਹੈ। ਪਰਮਾਤਮਾ ਉਹਨਾਂ ਨੂੰ ਆਪਣੇ ਦੋਨਾਂ ਭਰਾਵਾਂ ਨੂੰ ਚਾਨਾ ਚ ਨਿਵਾਸ ਬਖਸ਼। ਬਿਲਕੁਲ ਜੀ ਬਿਲਕੁਲ। ਅੱਛਾ ਭਾਜੀ, ਹੁਣ ਤੁਹਾਡਾ ਜਿਹੜਾ ਜਿਹੜਾ ਇੱਕ ਤੁਸੀਂ ਕਮਾਲ ਹੀ ਕਰ ਦਿੱਤੀ ਸੀ ਗਾ ਕੇ ਜਿਹਨੂੰ ਯਾਰਾਵੇ ਜੀ, ਹੈਨਾ, ਤੇ ਯਾਰਾਵੇ ਹੋ ਜੇ ਹੁਣ। ਲਓ ਜੀ, ਮੈਂ ਯਾਰਾਵੇ ਬਾਰੇ ਗੱਲ ਕਰਦਾ ਹੁਣ ਕਿ ਪਹਿਲਾਂ ਤਾਂ ਕਿਸੇ ਨੂੰ ਸਾਰੇ ਲੋਕ ਭੁੱਲ ਗਏ ਸੀ ਵੀ ਮੈਂ ਸਿੰਗਰ ਹਾਂ। ਉਹ ਗੀਤ ਨੇ ਮੁੜ ਸੁਰਜੀਤ ਕੀਤਾ ਸੀ, ਕੁਲਦੀਪ ਕਟਾਰੇ ਨੇ ਲਿਖਿਆ ਸੀ ਇਹ ਗੀਤ, ਔਰ ਮਿਊਜ਼ਿਕ ਜਸ਼ਨ ਤਿੰਦ ਨੇ ਦਿੱਤਾ ਸੀ, ਔਰ ਬੜਾ ਮਾਣ ਮਿਲਿਆ ਸੀ ਗੀਤ ਨੂੰ। ਅੱਜ ਤੱਕ ਵੀ ਚੱਲਦਾ ਭਾਜੀ ਇਹ ਗੀਤ, ਹਰ ਇੱਕ ਸਟੇਜ ਤੇ ਗਾਇਆ ਜਾਂਦਾ। ਬਿਲਕੁਲ ਹਾਂਜੀ, ਆਉਂਦੇ ਜੀ। ਤਸਵੀਰਾਂ ਦਿਖਾਵਾਂਗਾ, ਤੁਸੀਂ ਪਹਿਲਾਂ ਦੇਖਣੀ ਆ, ਪਛਾਣਨਾ, ਫਿਰ ਤੁਹਾਡੇ ਕੋਲ ਮੈਂ ਗੱਲ ਪੁੱਛਾਂਗਾ। ਆ ਦੇਖੋ ਜੀ, ਕੌਣ ਨੇ? ਯਾਰਾਵੇ, ਯਾਰ ਆਪਣਾ। ਕਿਆ ਬਾਤ, ਭਗਵੰਤ ਮਾਨ ਜੀ। ਅੱਛਾ, ਭਗਵੰਤ ਮਾਨ ਜੀ ਬਾਰੇ ਕੀ ਕਹਿਣਾ ਚਾਹੋਗੇ? ਇੱਕ ਗੱਲ ਦੇਖੋ, ਮਿੱਤਰ ਹੈ ਜੀ, ਇਹਦੇ ਬਾਰੇ ਜਿੰਨਾ ਬੋਲਿਆ ਜਾਵੇ ਉਨਾ ਹੀ ਥੋੜ੍ਹਾ, ਠੀਕ ਹੈ, ਕਿਉਂਕਿ ਇਹਨੇ ਪ੍ਰੂਵ ਵੀ ਕੀਤਾ, ਠੀਕ ਹੈ, ਔਰ ਲੋਕ ਮਨਾਂ ਦੇ ਵਿੱਚ ਬਹੁਤ ਥਾਂ ਬਣਾਈ ਹੈ, ਲੋਕ ਦਿਲਾਂ ਦੇ ਵਿੱਚ ਥਾਂ ਬਣਾਈ ਹੈ, ਔਰ ਲੋਕਾਂ ਦਾ ਮਸੀਹਾ ਬਣ ਕੇ ਉਭਰਿਆ। ਕੋਈ ਕੋਈ ਸਲਾਹ ਦੇਣਾ ਚਾਹੋਗੇ ਭਾਜੀ ਨੂੰ? ਉਹ ਮੈਂ ਔਨ ਰਿਕਾਰਡ ਨਹੀਂ ਦੇ ਸਕਦਾ, ਬਿਲਕੁਲ, ਜੇ ਮੰਨੇ ਤਾਂ ਠੀਕ ਹੈ ਭਾਜੀ, ਸਹਿਮਤ ਆ ਤੁਹਾਡੇ ਨਾਲ। ਅੱਛਾ ਜੀ, ਇੱਕ ਯਾਰਾਵੇ ਤੋਂ ਬਾਅਦ ਹੁਣ ਦੂਸਰੇ ਯਾਰਾਵੇ ਆਉਣ ਲੱਗੇ ਨੇ। ਇਹ ਦਿਲਦਾਰਾਵੇ, ਇਹ ਤੁਹਾਡੇ ਬਾਰੇ ਬੜਾ ਕੁਛ ਬੋਲ ਕੇ ਗਏ ਨੇ। ਅੱਛਾ, ਇੱਥੇ ਮੈਨੂੰ ਢਿੱਲੋ ਭਾਜੀ, ਠੀਕ ਹੈ ਠੀਕ ਹੈ, ਤੇ ਇਹ ਮੈਨੂੰ ਢਿੱਲੋ ਭਾਜੀ ਬਾਰੇ ਕੀ ਕਹਿਣਾ ਚਾਹੋਗੇ? ਬਹੁਤ ਤੁਹਾਡੇ ਤੇ ਤਵੇ ਲਾ ਗਏ, ਪੰਚ ਮਾਰ ਕੇ ਗਏ। ਦੇਖੋ ਵੀ ਇਹਨੂੰ ਮੈਂ ਕੀ ਸਲਾਹ ਦੇ ਸਕਦਾ, ਇਹਦੇ ਤੋਂ ਸਲਾਹ ਲੈਣਾ ਮੈਂ ਹਰੇਕ ਮੈਨੂੰ ਭਾਜੀ ਦੀ ਗੱਲ ਆ, ਤੇ ਇਹਨਾਂ ਨੂੰ ਸਲਾਹ ਲੈਣੀ ਆ, ਇਹਨਾਂ ਤੋਂ ਸਲਾਹ ਲੈਣੀ ਬਣਦੀ ਹੈ, ਵੱਡੇ ਭਰਾ ਨੇ ਔਰ ਸਤਿਕਾਰ ਨੇ, ਤੇ ਸਲਾਹ ਦੀ ਕੋਈ ਪੇਮੈਂਟ ਤਾਂ ਨਹੀਂ ਹੈਗੀ ਇਹਨਾਂ ਦੀ? ਕੋਈ ਪੇਮੈਂਟ ਨਹੀਂ, ਮੁਫਤ ਸਲਾਹ ਦਿੰਦੇ ਆ। ਠੀਕ ਹੈ ਠੀਕ ਹੈ ਭਾਜੀ, ਹੁਣ ਥੋੜ੍ਹਾ ਜਿਹਾ ਅੱਗੇ ਵਧੀਏ, ਐਲੋ ਹੁਣ ਤੁਹਾਨੂੰ ਥੋੜ੍ਹਾ ਜਿਹਾ ਅਸੀਂ ਵਿਰਾਮ ਦਿੰਦੇ ਹਾਂ,
ਤੁਹਾਨੂੰ ਕਿੰਨਾ ਅਸੀਂ ਬੁਲਾਇਆ ਭਾਜੀ, ਇੱਕ ਪਾਸੇ ਲਿਖਿਆ ਇੱਕ ਵਾਰ ਤੇ ਦੂਜੇ ਪਾਸੇ ਲਿਖਿਆ ਬਹੁਤ ਵਾਰ, ਤੁਸੀਂ ਬੋਲਣਾ ਨਹੀਂ ਆ, ਤੁਸੀਂ ਬਸ ਫੱਟੀ ਵਿਖਾ ਦੇਣੀ ਇੱਕ ਵਾਰ ਕੇ ਬਹੁਤ ਵਾਰ। ਕਿਹੜੇ ਕੈਮਰੇ ਚ ਦਿਖਾਉਣੀ ਆ? ਇੱਧਰ ਇੱਧਰ ਜੀ। ਮੈਂ ਹੁਣ ਪਹਿਲੀ ਗੱਲ ਪੁੱਛਣ ਲੱਗਾ ਤੁਹਾਡੇ ਕੋਲੋਂ, ਜ਼ਿੰਦਗੀ ਦੇ ਵਿੱਚ ਕਦੀ ਪਿਆਰ ਹੋਇਆ ਦੱਸੋ ਭਾਜੀ? ਅੱਛੀ ਗੱਲ ਆ, ਸੱਚ ਬੋਲਣਾ ਵੀ ਕਿਸੇ ਕਿਸੇ ਦੇ ਹੁੰਦੇ ਕੰਮ ਹੁੰਦਾ, ਤੇ ਤੁਸੀਂ ਸੱਚ ਬੋਲਿਆ, ਵਧੀਆ ਗੱਲ ਆ। ਅੱਛਾ ਭਾਜੀ, ਕਦੀ ਡਾਇਰੈਕਟਰ ਨੂੰ ਕਹਿ ਕੇ ਆਪਣਾ ਰੋਲ ਵਧਾ ਲਿਆ ਫਿਲਮ ਦੇ ਵਿੱਚ? ਮੈਂ ਇੱਕ ਇਹਦੇ ਬਾਰੇ ਗੱਲ ਦੱਸਦਾ ਕਿ ਮੈਂ ਅੱਜ ਤੱਕ ਨਾ ਇਹ ਕਿਹਾ ਵੀ ਮੇਰਾ ਕਲੋਜ਼ ਅਪ ਲੱਗੇ, ਨਾ ਇਹ ਲੱਗੇ ਮੇਰਾ ਰੋਲ ਵਧਾਇਆ ਜਾਵੇ। ਹਾਂ, ਇੰਨਾ ਕੁ ਹੋਇਆ ਵੀ ਰੱਬ ਦੀ ਇੰਨੀ ਕੁ ਮਿਹਰ ਰਹੀ ਹੈ ਵੀ ਜਿਹੜੀ ਫਿਲਮ ਮੈਂ ਪਹਿਲੀ ਦੂਜੀ ਵੀ ਕੀਤੀ ਸੀ ਤਾਂ ਮੇਰੇ ਕੰਮ ਨੂੰ ਦੇਖ ਕੇ ਆਪੇ ਵਧਾ ਦਿੱਤਾ ਸੀ। ਭਾਈ ਕੈਮਰਾ ਰਹਿੰਦਾ ਤੁਹਾਡੇ ਤੇ, ਜਿੰਨਾ ਤੇ ਵਧੀਆ ਚੈਕਿੰਗ ਕਰਦੇ ਸੀ। ਮੰਜੇ ਬਿਸਤਰੇ ਫਿਲਮ ਦਾ ਨਾਮ ਮੰਜੇ ਬਿਸਤਰੇ ਸੀ, ਸਾਰੀ ਫਿਲਮ ਤੇ ਬਾਬੇ ਦੀ ਨੇਰ ਪਾਇਆ ਸੀ। ਅੱਛਾ ਭਾਈ, ਅੱਗੇ ਪੈਸੇ ਲੈ ਕੇ ਕਦੀ ਕਿਸੇ ਕੋਲ ਵਾਪਸ ਨਹੀਂ ਕੀਤੇ? ਤੁਸੀਂ ਬਾਅਦ ਚ ਦੱਸ ਰਹੇ ਜੀ, ਉਸ ਟਾਈਮ ਤੇ ਪਤਾ ਲੱਗ ਜਾਂਦਾ ਟੀਚਰਾਂ ਨੂੰ। ਮੈਂ ਦੱਸਦਾ, ਇੱਕ ਸਾਡੇ ਮੇਰੇ ਨਾਲ ਮੇਰੇ ਕਲਾਸਮੇਟ ਵੀ ਬੈਠੇ ਨੇ ਇੱਥੇ, ਹਾਂਜੀ ਧੰਨਾ ਜੀ, ਉਹਨੂੰ ਪਤਾ, ਇੱਕ ਪਰਮਜੀਤ ਗੋਸ਼ਲ ਜੀ ਹੁੰਦੇ ਸੀ ਸਾਡੇ ਫਿਜ਼ੀਕਲ ਦੇ ਟੀਚਰ, ਉਹ ਬੜਾ ਤਬਾ ਲਾਉਂਦੇ ਵੀ ਸਾਰਿਆਂ ਤੇ ਵੀ, ਮਤਲਬ ਵੀ ਤੁਸੀਂ ਇਹ ਗੱਗਾ ਏਦਾਂ ਬੋਲਦੇ ਹੁੰਦੇ ਸੀ, ਇਹ ਕੋਈ ਤੁਹਾਡੇ ਚੋਂ ਐਕਸਰਸਾਈਜ਼ ਨਹੀਂ ਕਰਦਾ, ਘਰੋਂ ਸੱਤ ਅੱਠ ਪਰੌਂਠੇ ਛੱਕ ਕੇ ਆ ਜਾਂਦੇ ਹੋ, ਇੱਥੇ 3000 ਕੰਟੀਨ ਦੇ ਸਮੋਸਿਆਂ ਨੂੰ ਗੇੜਾ ਦਿੱਤਾ, ਫਿਰ ਕਲਾਸ 'ਚ ਬੈਠੇ ਬੈਠ ਕੇ ਵਾਤਾਵਰਨ ਖਰਾਬ ਕਰੀ ਜਾਂਦੇ ਹੋ। ਫਨ ਹੁੰਦਾ ਚਲੋ ਜ਼ਿੰਦਗੀ 'ਚ, ਹਨਾ, ਇਹ ਵੀ ਚੀਜ਼ਾਂ ਜ਼ਰੂਰੀ ਆ। ਅੱਛਾ ਅਨਮੋਲ ਭਾਜੀ, ਮੰਜੇ ਬਿਸਤਰੇ ਦੇ ਵਿੱਚ ਤੁਹਾਡਾ ਇੱਕ ਕਰੈਕਟਰ ਸੀ ਬਾਬੇ ਦਾ, ਮਤਲਬ ਸੱਚੀ ਗੱਲ ਆ, ਉਹ ਜਿੰਨਾ ਚਿਰ ਸਕਰੀਨ ਤੇ ਰਹਿੰਦਾ ਸੀ ਲੋਕੀ ਢਿੱਡ ਫੜ ਕੇ ਬਹਿੰਦੇ, ਉਹਦੇ ਬੋਲਣ 'ਚ ਸਵਾਦ ਸੀ, ਹੈਨਾ। ਹੁਣ ਆਪਾਂ ਛੋਟੀ ਜਿਹੀ ਐਕਟੀਵਿਟੀ ਆ ਵੀ ਤੁਸੀਂ ਹੈਗੇ ਹੋ ਬਾਬਾ ਚਲਾ ਗਿਆ ਬਿਗ ਬੋਸ 'ਚ, ਸਾਧੂ ਹਲਵਾਈ ਬਾਬਾ ਜੀ ਚਲਾ ਗਿਆ ਬਿਗ ਬੋਸ, ਹੁਣ ਬਿਗ ਬੋਸ ਕੋਈ ਵੀ ਗੱਲ ਕਰੇਗਾ ਅੱਗੋਂ ਬਾਬੇ ਨੇ ਜਵਾਬ ਦੇਣਾ, ਆਹ ਦੇ ਦਿਓ ਮੈਨੂੰ, ਠੀਕ ਆ ਜੀ, ਬਿਗ ਬੋਸ ਦੀ ਆਵਾਜ਼ ਆਊਗੀ ਤੁਹਾਨੂੰ। ਸਾਧੂ ਹਲਵਾਈ ਜੀ, ਬਿਗ ਬੋਸ ਜੀ ਇਹ ਪੁੱਛਣਾ ਚਾਹਤੇ ਹੈ ਕਿ ਆਪ ਕਿਆ ਚਾਹਤੇ ਹੈ, ਪੰਜਾਬ ਮੇਂ ਕਿਆ ਹੋਣਾ ਚਾਹੀਏ? ਤੂੰ ਕੀ ਕਰਾ ਜਾਗਾ ਜੇ ਮੈਂ ਤੈਨੂੰ ਕਹਿ ਵੀ ਦਿੱਤਾ ਵੀ ਆ ਕਰਾ ਜਾ, ਵੱਡਾ ਬਣਿਆ ਫਿਰਦਾ ਤੂੰ, ਤੂੰ ਪ੍ਰਧਾਨ ਮੰਤਰੀ ਲੱਗਿਆ। ਦੇਖੀਏ ਸਾਧੂ ਜੀ, ਬਿਗ ਬੋਸ ਕੋ ਆਪ ਐਸੇ ਨਹੀਂ ਬੋਲ ਸਕਤੇ। ਉਹ ਕਿਹੜਾ ਬੋਸ ਜਿਹਨੇ ਅਜੇ ਤੱਕ ਮੂੰਹ ਨਹੀਂ ਦਿਖਾਇਆ ਕਿਸੇ ਗੱਲੋਂ ਪਾਣਾ ਹੈ ਤੂੰ, ਆਗੇ ਸਾਹਮਣੇ ਤਾਂ ਬੈਠ। ਦੇਖੀਏ ਮੈਂ ਬਿਗ ਬੋਸ ਆਪਕੋ ਘਰ ਸੇ ਬਾਹਰ ਨਿਕਾਲ ਸਕਤੇ ਹੈ। ਕੱਢਦੇ ਮੈਨੂੰ ਤਾਂ ਘਰਦਿਆਂ ਨੇ ਵੀ ਬਾਹਰ ਹੀ ਕੱਢਿਆ ਹੋਇਆ, ਤੇਰੇ ਘਰ ਦਾ ਕੀ ਹੈ ਮੈਨੂੰ? ਭਾਈ ਖਗਲ ਵਾਤੀ ਦੀ ਦੱਸ। ਅੱਛਾ ਕਰਮਜੀਤ ਭਾਜੀ, ਤੁਸੀਂ ਮਤਲਬ ਪੂਰਾ ਮਾਹੌਲ ਬਣਾਤਾ, ਹੁਣ ਇੱਕ ਫਿਊਜ਼ਨ ਹੋਊਗਾ, ਇੱਕੋ ਬੀਟ ਚੱਲੇਗੀ, ਤੁਸੀਂ ਆਪਣੇ ਗਾਣੇ ਬੋਲਣੇ ਦੋ ਲਾਈਨਾਂ ਵਿੱਚ, ਫਿਰ ਮੇਰੀ ਵਾਰੀ, ਫਿਰ ਤੁਹਾਡੀ, ਫਿਰ ਮੇਰੀ, ਦੋਵੇਂ ਭਰਾਵਾਂ ਦਾ ਫਿਊਜ਼ਨ ਹੋਏਗਾ, ਠੀਕ ਹੈ ਜੀ, ਰੈਡੀ ਹੋ? ਬਿਲਕੁਲ ਆਉਣ ਦਿਓ ਜੀ ਬੀਟ। ਕਿਹੜੇ ਸ਼ੌਕ ਗੱਭਰੂਆ ਤੈਨੂੰ, ਅੱਜ ਤੂੰ ਸਾਰੇ ਦੱਸਦੇ ਮੈਨੂੰ, ਕਿਹੜੇ ਸ਼ੌਕ ਗੱਭਰੂਆ ਤੈਨੂੰ, ਅੱਜ ਤੂੰ ਸਾਰੇ ਦੱਸਦੇ ਮੈਨੂੰ, ਨੀ ਪੱਗ ਟੌਰੇ ਵਾਲੀ ਬਣ ਕੇ, ਨੀ ਪੱਗ ਟੌਰੇ ਵਾਲੀ ਬਣ ਕੇ, ਕੁੜਤਾ ਚਾਦਰਾ ਪਾ ਲਈਦਾ, ਖੁੱਲੀ ਬਾਡੀ ਦੀ ਜੀਪ ਤੇ ਜੱਟ ਨੂੰ ਸ਼ੌਕ ਦਨਾੜੀ ਦਾ, ਖੁੱਲੀ ਬਾਡੀ ਦੀ ਜੀਪ ਤੇ ਜੱਟ ਨੂੰ ਸ਼ੌਕ ਦਨਾੜੀ ਦਾ। ਨਾ ਮੈਂ ਬੋਲਾਂ ਨਾ ਤੂੰ ਬੋਲੇ,
ਜੀਟੀ ਰੋਡ ਤੇ ਉਹ ਜੀਟੀ ਰੋਡ ਤੇ ਦੁਹਾਈਆਂ ਪਾਵੇ ਯਾਰਾਂ ਦਾ ਟਰੱਕ ਬੱਲੀਏ ਉਹ ਨਿੱਤ ਬੰਬਿਓ ਪਠਾਨਕੋਟ ਜਾਵੇ ਨਿਆਰਾ ਦਾ ਟਰੱਕ ਬੱਲੀਏ ਉਹ ਜੀਟੀ ਰੋਡ ਤੇ ਦੁਹਾਈਆਂ ਪਾਵੇ ਨਿਆਰਾ ਦਾ ਟਰੱਕ ਬੱਲੀਏ ਜੀਟੀ ਰੋਡ ਤੇ ਟਰੱਕ ਵਿਆਹ ਦੇਖ ਕੇ ਜੀਟੀ ਰੋਡ ਉੱਤੇ ਟਰੱਕ ਨੂੰ ਦੇਖ ਕੇ ਮੈਂ ਉੱਥੇ ਹੀ ਬਹਿ ਗਿਆ ਇੱਕ ਸਰ ਦੇਸੀ ਮੇਰਾ ਦਿਲ ਲੈ ਗਿਆ ਜਾਂਦੇ ਜਾਂਦੇ ਮਿੱਠਾ ਮਿੱਠਾ ਕੰਮ ਦੇ ਗਿਆ ਫਨ ਵਿਦ ਫਨਕਾਰ ਕਰਮਜੀਤ ਅਨਮੋਲ ਭਾਈ ਦੇ ਨਾਲ ਪੂਰਾ ਅੱਜ ਅਨਮੋਲ ਫਨ ਹੋਇਆ ਮੈਨੂੰ ਪਤਾ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ ਇੱਦਾਂ ਦੇਖਦੇ ਰਹੋ ਫਨ ਵਿਦ ਫਨਕਾਰ ਕਰਮਜੀਤ ਭਾਜੀ ਸਾਡੇ ਸ਼ੋਅ ਦੇ ਵਿੱਚ ਆਉਣ ਲਈ ਬਹੁਤ ਬਹੁਤ ਸ਼ੁਕਰੀਆ ਤੇ ਹੁਣ ਜਾਂਦੇ ਜਾਂਦੇ ਆਪਣੀ ਪਸੰਦ ਹੈ ਗਾਣਾ ਹਨੇਰ ਪਾ ਦਿਓ ਹਨੇਰ ਨਹੀਂ ਆਪਾਂ ਹੁਣ ਜਾਣਨ ਕਰਾਂਗੇ ਕਿਆ ਬਾਤ ਕਰਦੇ ਜੀ ਆ ਜਾਓ ਫਿਰ ਮੋਰਨ ਦੇ ਕਾਰਨ ਨੀ ਮੈਂ ਕੈਂਠਾ ਕੜਾਉਣੀਆ ਮੈਥ ਦੀ ਸਮਝ ਆਈ ਜਿਵੇਂ 1 + 2 = 3 ਤੇ a + b = c ਕਿਉਂ ਨਹੀਂ ab ਤੁਸੀਂ ਤਾਂ ਇੰਨਾ ਕੁ ਸਿੱਖ ਲਿਆ ਮੈਨੂੰ ਤਾਂ ਇੰਨਾ ਵੀ ਨਹੀਂ ਆਉਂਦਾ ਹਾਂ ਸਰ ਦੂਜੀ ਫੋਟੋ ਇਹ ਤਾਂ ਸਿੱਧੇ ਤੌਰ ਤੇ ਕੰਟਰੋਵਰਸੀ ਆ ਨਹੀਂ ਭਾਈ ਨਹੀਂ ਕਹੇਗਾ ਹਾਂ ਸਰ ਪੜ੍ਹਾਈ ਲਿਖਾਈ ਨਾਲ ਆਪਣਾ ਕਿੰਨਾ ਕੁ ਮੋਹ ਸੀਗਾ ਮਤਲਬ ਬਚਪਨ ਚ ਸਕੂਲ ਸਕਾਲ ਵਿੱਚ ਪੜ੍ਹਾਈ ਲਿਖਾਈ ਨਾਲ ਤਾਂ ਭਾਈ ਇਦਾਂ ਸੀਗਾ ਵੀ ਜਿੱਦਾਂ ਚੂਹੇ ਦਾ ਬਿੱਲੀ ਨਾਲ ਹੁੰਦਾ ਜਿਹੜੀ ਅਗਲੀ ਗੱਲ ਪੁੱਛਣੀ ਉਹ ਤਾਂ ਹੌਲੀ ਪੁੱਛਣੀ ਪੈਣੀ ਨਹੀਂ ਉਹ ਰਹਿਣੀ ਤੋਂ ਕੈਮਰੇ ਆਉਣੇ ਹੈਗੇ ਜੇ